आ देखो आ सैंडविच काफ़ी वड्डा वा 220 रुपीज वर्थ आ। ते आ अपनी बबल टी ते आ कैचअप। ये बुक मैं पढ़नी शुरू की थी, वो एक्चुअली होंगे थोड़े कॉस्टली, वो करके ये कॉस्ट बढ़ गया, नहीं तो उदा ये शेक जब आप पीन जाइए तो 190 रुपये का शेक पैना, 100 रुपया ला लो जी बबल का। बाकी ब्रांडिंग भी तो है भाजी, देखो आ जाए बबल्स। ये तुम उदो ही पी पू जाओ ना ही कॉफी से कल पियोगे तो स्वाद नहीं लगने, फीके फीके च लगने जे। हाँ जी हाँ जी, सो सत सारे ने वेलकम बैक टू अवर चैनल। उपये सारे ने कैंट हो गए तो अब तो दोबारा लै गए आप नवी वीडियो तो नवे अंदाज नाल। एक्चुअली सॉरी सब तो पहला तो इन्नी लेट वीडियो अपलोड करने वास्ते बिकॉज बहुत टाइम हो गया मेरे, 15 से 20-25 दिन हो गए वीडियो मैं अपलोड नहीं की कोई भी। तो वह कारण यह कि एक्चुअली मेरे फादर का ना छोटा जहा एक्सीडेंट हो गया सी एक्टिवा तो, सो उन्होंने करके उन्होंने थोड़े जे की कहते हैं फ्रैक्चरस है, तो वो करके उन्होंने हैगी प्रॉपर बैड रैसट। पहला तो आप हॉस्पिटल के चक्कर चुकर च रहे तो फिर उन्होंने मिली है प्रॉपर बैड रैसट, तो वो बैड तो एक हिसाब का ना उठ नहीं सकते, सो इस करके मैं मोस्टली घर रहना ही उन्होंने केयर वगैरह करने वास्ते जो कोई चीज़ की लोड़ हो। बट हूँ वा कि काफ़ी हद तक ठीक हो गया, रिकवरी जगह रिकवरी हो चुकी है काफ़ी हद तक, भी 25-20 दिन हो गए आ इस चीज़ में, तो हजे हैगी हजे 20 दिन की होर बैड रैसट रिकवरी प्रॉपर सही तरीके होंगी पी छेती होंगी पी है। सो हूँ यह है कि मैं कभी शॉप से होना वा कभी घर होना ही, सो बेच आप थोड़ा थोड़ा टाइम कट के आप स्टार्ट किया कि चलो ब्लॉगिंग स्टार्ट कर दी करके आप स्टार्ट कर लगे दोबारा तो। अच्छ असं पहली वीडियो लै गए हैं, अब अं जावे यूनीक ही चीज़ पीन वास्ते, उत्थे जाएंगे बबल टी ट्राई करा ना वेखेंगे उन्होंने को होर की गया रणजीत एवेन्यू रेस्टोरेंट, तुम्हें मिल जाए थोड़ी देर चे जाके। तो हूँ मैं चलता वा, पहले मैं शॉप से जाना थोड़ा उत्थे काम करिए तो फिर आप निकलते हैं, तो मिलता तुम थोड़ी देर। आप गए पहुँच रणजीत एवेन्यू, तो इतने लगा हुआ वा मेला, तुम देख सकते जो आओ वेखो जरा दिन जाना वा ज़्यादा थोड़े दिन लगना होर मेरे हिसाब न वाहवा दिन हो गए लगे न। तो इतने लगा हूँ नाका पोसा तो नहीं गल कैमरा बंद करिए और चलान करा के जाइए इतों, इतने लगा जो मेला जिम्मे मेला वेखना वा आगे वेख सकता वा रणजीत एवेन्यू डी ब्लॉक, तो इधर जाना वा आप कैफे तो उधर पुलिस वाले भी आते पे आप कैमरा बंद करिए उत्तों पहला कि अगले सू साइड से बाद मिलते हैं तुम थोड़ी देर च कैफे पहुँच गए तो आप जाना वा इतने अलिस्ता करीम्स के बिल्कुल उपर है वा तो आप पहुँच गए कैफे, तो हूँ आप इतने जाने तो वेने की हिसाब का वा की मिलता वा। A few moments later. जी सो फाइनली अपना समान अं लै आए हैं बबल टी, मैं लगे ट्रांसपेरेंट से देने यार उन्होंने ना ब्लैक दिता, सो ये तुम बबल विखाने औखे हो जाने जो गोल गोल जि आप काम करा ट्राई करा कि जो तो खत्म हो जाने थोड़े बच्चा बच जाने एंड से। तो वैसे मैं जो तो मैं लै गया उन्हें मेरे को रहा नहीं गया, मैं घुट के पी लिया तो मैं बहुत वधिया लगी यार, मैं दोवें चीज़ा पे काफ़ी पैसा खर्चता मैं सवेरे सवेरे। बबल स्ट्रॉबेरी बबल टी मैनू पई आ 290 रुपीस की, 290 रुपये की हो महंगी है, तो पनीर टिक्का सैंडविच पे मैं 220 रुपये का। चलो कहिए लाइक कमेंट कर दो। ये अपना शेक तो ये है सैंडविच, सैंडविच वेखिए ओ माई गॉड सॉस वजह देती ना छोटी जी डब्बी देती है वेखो, ये तो अच्छा था। तो सैंडविच की पैकिंग यार थोड़ा पीछे करना, तो सैंडविच की पैकिंग हैगी जे इस तरह की कुछ तो ये आप मिल गया सैंडविच तो ना फ्रेंच फ्राइज नज़र आ वा देखो तुम नज़र इदा नहीं होना। आ देखो आ सैंडविच काफ़ी वड्डा वा 220 रुपीज वर्थ आ, ते आ अपनी बबल टी ते आ कैचअप। ये बुक मैं पढ़नी शुरू की थी, इन साइड ते करो ते हूँ आप टेस्टिंग कर दिया तुम दस दें सारा कुछ कि सब तो पहला यार जी चीज़ आप मेन पीना है वो है वा बबल टी, आप ही टेस्ट करा यार हूँ बबल तुम कि कट गया हूँ मैं वो नहीं समझ आती, मैं थोड़े जा पी के खत्म कर दा।
ਟੇਸਟ ਇਹਦਾ ਕੀ ਕਹਿੰਦੇ ਉਹਨੂੰ ਥੋੜ੍ਹਾ ਨਾ ਸਟ੍ਰੋਬੈਰੀ ਸ਼ੇਕ ਵਰਗਾ ਹੀ ਆ, ਬਸ ਇਹ ਹੈ ਕਿ ਇਹਦੇ ਵਿੱਚ ਨਾ ਥੋੜ੍ਹਾ ਬਬਲ ਗਮ ਦਾ ਟੇਸਟ ਨਹੀਂ, ਜਿੱਦਾਂ ਬਬਲ ਗਮ ਹੁੰਦੀ ਆ ਉੱਦਾਂ ਦਾ ਫਲੇਵਰ ਹੁੰਦਾ ਪਿਆ, ਜਿੱਦਾਂ ਆਪਾਂ ਬਬਲ ਗਮ ਖਾਂਦੇ ਹਾਂ ਨਾ ਥੋੜ੍ਹਾ ਉਸ ਚੀਜ਼ ਦਾ ਉੱਦਾਂ ਦਾ ਫਲੇਵਰ ਹੁੰਦਾ ਪਿਆ ਵਾ। ਅਤੇ ਬਾਕੀ ਇਹਦੇ ਅੰਦਰ ਦਾ ਸਮਾਨ ਜਿਹੜੀ ਮੇਨ ਚੀਜ਼ ਗੋਲੀ ਗੋਲੀ ਜੀ ਉਹਦਾ ਹੀ ਸਿਸਟਮ ਇੱਦਾਂ ਦਾ ਵਾ ਕੀ ਕਹਿੰਦੇ ਉਹਨੂੰ ਨਿੱਕੇ ਨਿੱਕੇ ਜਿਹੇ ਬਲੈਕ ਕਲਰ ਦੇ ਹੈਗੇ ਸੀ ਜਿਹੜੇ ਬਬਲਸ ਜਿਹਨੂੰ ਕਹਿੰਦੇ ਹਾਂ ਆਪਾਂ, ਅਤੇ ਉਹ ਇਹਦੇ ਵਿੱਚ ਪਏ ਹੋਏ ਆ। ਉਹਦਾ ਫਲੇਵਰ ਜਿਹੜਾ ਆਪਾਂ ਚੁਇੰਗਮ ਖਾਂਦੇ ਹਾਂ ਹਾਰਡ ਜਿਹਾ ਫਲੇਵਰ ਹੁੰਦਾ ਨਾ ਉੱਦਾਂ ਦਾ, ਉਹਦਾ ਆਪਣਾ ਵੀ ਕੋਈ ਇੰਨਾ ਖਾਸ ਫਲੇਵਰ ਨਹੀਂ ਹੈਗਾ, ਬਸ ਉਹਨਾਂ ਦਾ ਫਲੇਵਰ ਹੀ ਬਬਲ ਗਮ ਵਰਗਾ ਜਿਹੜਾ ਫਲੇਵਰ ਆ ਨਾ ਉਹ ਦਿੰਦੀ ਪਈ ਇਹਨੂੰ ਸ਼ੇਕ ਨੂੰ। ਅਤੇ ਓਵਰਆਲ ਵੈਸੇ ਹੈਗਾ ਵਧੀਆ ਵਾ, ਪਰ 290 ਰੁਪਏ ਦਾ ਮੈਨੂੰ ਥੋੜ੍ਹਾ ਜਿਹਾ ਮਹਿੰਗਾ ਲੱਗਾ। ਬਟ ਇਹ ਹੈ ਕਿ ਬਬਲਸ ਜਿਹੜੇ ਹੈਗੇ ਨਾ ਜਿਹੜੇ ਗੋਲ ਜੇ ਉਹ ਐਕਚੁਅਲੀ ਹੁੰਦੇ ਥੋੜ੍ਹੇ ਕੋਸਟਲੀ, ਉਹਦੇ ਕਰਕੇ ਇਹਦੀ ਕੋਸਟ ਵੱਧ ਗਿਆ, ਨਹੀਂ ਤਾਂ ਉੱਦਾਂ ਇਹ ਸ਼ੇਕ ਜੇ ਆਪਾਂ ਪੀਣ ਜਾਈਏ ਤਾਂ 190 ਰੁਪਏ ਦਾ ਸ਼ੇਕ ਪੈਣਾ, 100 ਰੁਪਈਆ ਲਾ ਲਓ ਜੀ ਬਬਲ ਦਾ। ਬਾਕੀ ਬ੍ਰੈਂਡਿੰਗ ਵੀ ਤਾਂ ਹੈ ਭਾਅ ਜੀ, ਹੁਣ ਮੇਰੇ ਮੂੰਹ ਦੇ ਵਿੱਚ ਨਾ ਇਕੱਠੀਆਂ 3-4 ਬਬਲ ਖਾਈ, ਹੁਣ ਮੈਂ ਸ਼ੇਕ ਤੁਹਾਨੂੰ ਖਤਮ ਕਰਕੇ ਤੁਹਾਨੂੰ ਖੋਣਾ ਥੱਲੇ, ਹੁਣ ਸੈਂਡਵਿਚ ਵੇਖੀਏ ਕਿੱਦਾਂ ਦਾ ਵਾ। ਵੈਲ ਆਪਾਂ ਮੰਗਵਾਇਆ ਸੀ ਪਨੀਰ ਟਿੱਕਾ ਸੈਂਡਵਿਚ, ਬਾਕੀ ਇਹਦੀ ਫੀਲਿੰਗ ਤਾਂ ਕਾਫੀ ਸਹੀ ਆ, ਦੇਖੋ ਫੀਲਿੰਗ ਇਹਦੀ ਕਾਫੀ ਸੈੱਟ ਆ, ਇੱਦਾਂ ਨਹੀਂ ਤੁਹਾਨੂੰ ਵੇਖ ਲਿਆ ਹੁਣ ਇਹ ਫੀਲਿੰਗ ਫੂਲਿੰਗ ਤਾਂ ਵੈਸੇ ਸੈੱਟ ਆ ਕਾਫੀ ਹੋਲੀ ਆ, ਅਤੇ ਪਰ ਇਹ ਆ ਕਿ ਓਵਰਲੋਡਿਡ ਆ, ਕਾਫੀ ਓਵਰਲੋਡ ਆ। ਹੁਣ ਕਾਫੀ ਵਧੀਆ ਲੱਗਾ ਜਿਹੜਾ ਪਨੀਰ ਆ ਨਾ, ਜੇ ਆਪਾਂ ਪਨੀਰ ਟਿੱਕਾ ਆਮ ਮੰਗਾ ਕੇ ਖਾਈਏ ਸੇਮ ਚੀਜ਼ ਆ, ਉਹ 'ਚ ਥੋੜ੍ਹਾ ਜਿਹਾ ਚਾਈਨੀਜ਼ ਫਲੇਵਰ ਦਿੱਤਾ, ਚਾਈਨੀਜ਼ ਟੱਚ ਦਿੱਤਾ, ਜੋ ਆਪਾਂ ਕਹਿ ਸਕਦੇ ਹਾਂ ਕਿ ਉਹਦੇ ਵਿੱਚ ਉਹ ਪਾ ਕੇ ਸੌਸਿਸ ਵਗੈਰਾ ਪਾ ਕੇ ਨਾ ਜਿੱਦਾਂ ਸਪਾਈਸੀ ਜਿਹਾ ਬਣਾਇਆ ਵਾ, ਕਾਫੀ ਵਧੀਆ ਯਾਰ ਆ ਪਨੀਰ ਟਿੱਕਾ ਸਾਡੇ ਬਹੁਤ ਘੰਟ ਲੱਗਾ। ਜਾਂ ਮੈਂ ਓਵਰਆਲ ਕਹਾਂ 290 ਰੁਪਏ ਦੀ ਥੋੜ੍ਹੀ ਜਿਹੀ ਮੈਨੂੰ ਮਹਿੰਗੀ ਲੱਗੀ, ਠੀਕ ਆ, ਬਟ ਅਕੋਰਡਿੰਗ ਜੇ ਆਪਾਂ ਕਹੀਏ ਵਿੱਚ ਸਮਾਨ ਦਾ ਟੇਸਟ ਦਾ ਅਤੇ ਵਰਤਾ ਬਹੁਤ ਵਧੀਆ ਵਾ। ਅਤੇ ਮੈਂ ਤੁਹਾਨੂੰ ਕਹੂੰਗਾ ਕਿ ਰੈਕਮੈਂਡ ਕਰੂੰਗਾ ਕਿ ਤੁਸੀਂ ਇਹਨੂੰ ਪੀ ਸਕਦੇ ਜੇ, ਬਾਕੀ ਇਹਦੇ ਬਬਲ ਤੁਹਾਨੂੰ ਵਿਖਾਉਣੇ ਮੈਨੂੰ ਔਖੇ ਪੈ ਜਾਂਦੇ ਆ, ਕਾ ਤੋਂ ਉਹਨਾਂ ਨੇ ਟ੍ਰਾਂਸਪੇਰੈਂਟ ਕਿਉਂ ਨਹੀਂ ਗਲਾਸ ਦਿੱਤਾ ਯਾਰ। ਜੇ ਮੈਂ ਓਵਰਆਲ ਕਹਾਂ ਤੁਹਾਨੂੰ ਤਾਂ ਹੈਗਾ ਵਧੀਆ ਵਾ ਯਾਰ, ਘੈਂਟ ਵਾ ਸਿਸਟਮ, ਤੁਹਾਨੂੰ ਹੁਣ ਚੰਗੇ ਤਰੀਕੇ ਨਾਲ ਵਿਖਾਉਣਾ ਮੈਂ ਅਤੇ ਕੀ ਹੈਗੇ ਵਿੱਚ ਬਬਲਸ ਕਿੱਦਾਂ ਦੇ ਲੱਗਦੇ ਆ। ਬਟ ਕੁਆਂਟਿਟੀ ਜੇ ਆਪਾਂ ਗੱਲ ਕਰੀਏ ਐਜ਼ ਮੈਂ ਜਿੱਦਾਂ ਵੀਡੀਓਜ਼ 'ਚ ਵੇਖਿਆ ਵਾ ਕਿ ਉਹਨਾਂ ਨੇ ਭਰੇ ਹੀ ਹੁੰਦੇ ਆ ਗਲਾਸ ਇੱਕ ਹਿਸਾਬ ਦੇ, ਅਤੇ ਉਸ ਹਿਸਾਬ ਨਾਲ ਬਬਲਸ ਇਹਨਾਂ ਨੇ ਥੋੜ੍ਹੇ ਪਾਏ ਆ, ਕੁਝ ਵਜੇ ਮੈਂ ਖਾ ਵੀ ਗਿਆ ਵਾਂ ਪੀਂਦੇ ਪੀਂਦੇ, ਬਟ ਉਸ ਹਿਸਾਬ ਨਾਲ ਥੋੜ੍ਹਾ ਜਿਹਾ ਘੱਟ ਪਏ ਆ। ਬਟ ਸਟਿਲ ਤਾਂ ਵੀ ਮਤਲਬ ਅੰਮ੍ਰਿਤਸਰ ਦੇ ਵਿੱਚ ਹੋਰ ਕਿਤੋਂ ਚੀਜ਼ ਮਿਲਦੀ ਨਹੀਂ ਯਾਰ, ਇੱਕੋ ਇੱਕ ਹੈਗਾ ਵਾ ਕੈਫੇ ਜਿੱਥੋਂ ਮਿਲਦੀ ਆ, ਜਿਹਨੇ ਟਰਾਈ ਕਰਨੀ ਆ ਕਰੀਮਸ ਦੇ ਬਿਲਕੁਲ ਉੱਪਰ ਵਾ। ਅਤੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਹੋਰ ਵਿਖਾਉਂਦਾ ਵਾਂ ਜੇ ਮੈਂ ਚੰਗੇ ਤਰੀਕੇ ਨਾਲ ਵਿਖਾ ਪਾਉਂਦਾ। ਆ ਜੇ ਬਬਲਸ ਇਹ ਤੁਸੀਂ ਉਦੋਂ ਹੀ ਪੀ ਪੂ ਜਾਓ ਨਾਲ ਹੀ ਕੌਫੀ 'ਤੇ, ਇਕੱਲੇ ਪੀਓਗੇ ਤਾਂ ਸਵਾਦ ਨਹੀਂ ਜੇ ਲੱਗਣੇ, ਫਿੱਕੇ ਫਿੱਕੇ ਜੇ ਲੱਗਣੇ ਜੇ, ਬਾਕੀ ਇਹਨੂੰ ਥੋੜ੍ਹਾ ਚੱਬਣਾ ਚੰਗੇ ਤਰੀਕੇ ਨਾਲ ਪੈਂਦਾ। ਅਤੇ ਸੈਂਡਵਿਚ ਓਵਰਆਲ ਇਹਨੂੰ ਤਾਂ ਮੈਂ ਕਹੂੰਗਾ ਸਿਰਾ ਪੀਣ ਆਏ ਆਪਾਂ ਇਹ ਆਏ ਸੀ, ਇਹ ਤਾਂ ਆਪਾਂ ਨੂੰ ਸਵਾਦ ਲੱਗੀ ਲੱਗੀ ਆ, ਪਰ ਇਹ ਸਾਨੂੰ ਬਹੁਤਾ ਘੈਂਟ ਤੱਕ ਆ। ਹੁਣ ਅੱਜ ਤੋਂ ਬਾਅਦ ਜੇ ਪਨੀਰ ਟਿੱਕਾ ਸੈਂਡਵਿਚ ਖਾਣਾ ਮੈਂ ਤਾਂ ਇੱਥੋਂ ਖਾਇਆ ਕਰਨਾ, ਘੈਂਟ ਆ ਉੱਦਾਂ। ਸੋ ਆਹ ਸੀ ਸਾਡਾ ਰਿਵਿਊ, ਬਾਕੀ ਇਹ ਆ ਕਿ ਆ ਕੇ ਤੁਸੀਂ ਟਰਾਈ ਕਰ ਸਕਦੇ ਜੇ, ਜੇ ਤੁਸੀਂ ਪੀਣਾ ਵਾ ਤਾਂ ਪੀ ਵੀ ਸਕਦੇ, ਸ਼ੇਕ ਘੈਂਟ ਹੋ ਗਿਆ ਸਿਸਟਮ ਏਡਾ, ਜੇ ਕਹੀਏ ਆਪਾਂ ਵਧੀਆ ਨਹੀਂ ਆ, ਇੱਦਾਂ ਦੀ ਕੋਈ ਗੱਲ ਨਹੀਂ ਆ, ਵਧੀਆ ਵਾ, ਵੱਧ ਪੈਸੇ ਪੂਰੇ ਹੋ ਜਾਣਗੇ। ਆ ਬਬਲਸ ਨੂੰ ਚੱਬਣਾ ਬੜਾ ਪੈਂਦਾ ਯਾਰ, ਬਸ ਇਹ ਦਿੱਕਤ ਹੈਗੀ ਆ, ਉਹਨੂੰ ਚੱਬਣ 'ਚ ਬਹੁਤ ਜ਼ਿਆਦਾ ਟਾਈਮ ਲੱਗਦਾ, ਵੈਸੇ ਤਾਂ ਡਰਿੰਕ ਦੇ ਨਾਲ ਨਾਲ ਹੀ ਤੁਸੀਂ ਪੀ ਜਾਓਗੇ ਤੁਹਾਨੂੰ ਵਧੀਆ ਲੱਗਣਾ। ਹੈਗਾ ਘੈਂਟ ਵਾ ਯਾਰ, ਨਵੀਂ ਚੀਜ਼ ਟਰਾਈ ਕੀਤੀ ਪਹਿਲੀ ਵਾਰੀ, ਕੋਈ ਮੈਨੂੰ ਬੜਾ ਕਰੇਜ਼ ਹੈਗਾ ਸੀ ਆਹ ਚੀਜ਼, ਹੁਣ ਮੈਂ ਬੜਾ ਸੋਸ਼ਲ ਮੀਡੀਆ 'ਤੇ ਵੇਖਿਆ ਸੀ ਜਿੱਦਾਂ ਫੂਡ ਵਗੈਰਾ ਚੀਜ਼ਾਂ ਮੈਂ ਵਹਿੰਦਾ ਰਹਿੰਦਾ, ਅਤੇ ਉਸ ਦੇ ਵਿੱਚ ਬੜੇ ਵਧੀਆ ਚੀਜ਼ ਸੀ ਆ ਲਈ। ਅਤੇ ਫਿਲਹਾਲ ਪਨੀਰ ਟਿੱਕਾ ਸੈਂਡਵਿਚ ਆਪਣਾ ਉੱਦਾਂ ਤਾਂ ਉੱਦਾਂ ਪਹਿਲਾਂ ਛੇ ਆਪਾਂ ਬਬਲ ਟੀ ਤਾਂ ਮਖਾਤੀ, ਹੁਣ ਇਹਨੂੰ ਥੋੜ੍ਹਾ ਜਿਹਾ ਰੀਫਿਲ ਤਾਂ ਹੋਣੀ ਨਹੀਂ ਆ, ਉੱਦਾਂ ਹੀ ਸੈਂਡਵਿਚ ਜਾਂਦੇ ਅਤੇ ਘਰ ਖਾਂਦੇ ਹਾਂ। ਅਤੇ ਬਾਕੀ ਇਹ ਛੋਟੀ ਜਿਹੀ ਵੀਡੀਓ ਸੀ, ਇੱਕ ਮੈਂ ਇਕੱਲਾ ਹੀ ਤੁਰਿਆ ਫਿਰਦਾ ਵਿਚਾਰਾ, ਅੱਜ ਕੋਈ ਮੈਨੂੰ ਹੈਗਾ ਨਹੀਂ, ਐਕਚੁਅਲੀ ਸ਼ਿਵ ਮਾਨ ਨੇ ਆਉਣਾ ਵਾ ਮੇਰੇ ਵੱਲ ਆਉਣਾ ਵਾ ਘਰ ਹੁਣ,
ਤੇ ਇੰਨੀ ਸਵੇਰੇ ਸਵੇਰੇ ਮੈਂ ਬਣਾਉਣੀ ਸੀ ਵੀਡੀਓ ਬਿਕੋਜ਼ ਮੈਨੂੰ ਨਾ ਸਵੇਰੇ ਸਵੇਰੇ ਆ ਕੇ ਸ਼ੋਪ ਓਪਨ ਕਰਨੀ ਹੁੰਦੀ ਹੈ ਸ਼ੋਪ ਓਪਨ ਕਰਨ ਤੋਂ ਬਾਅਦ ਮੈਨੂੰ ਟਾਈਮ ਲੱਗਦਾ ਜਿਹੜਾ ਮੈਂ ਉਹਦੇ ਵਿੱਚ ਵੀਡੀਓ ਬਣਾਉਂਦੀ ਹਾਂ ਸੋ ਹੁਣ ਘਰ ਜਾ ਕੇ ਮੈਂ ਇੱਕ ਹੋਰ ਵੀਡੀਓ ਸ਼ੂਟ ਕਰਨੀ ਆ ਉਹ ਤੁਹਾਨੂੰ ਇਸ ਤੋਂ ਅਗਲੀ ਵੀਡੀਓ ਦਊਗੀ ਉਹ ਵੀਡੀਓ ਇੱਦਾਂ ਵਾ ਕਿ ਉਹ 'ਚ ਆਪਾਂ ਕਰਨਾ ਵਾ ਐਕਸਪੈਰੀਮੈਂਟ ਇੱਕ ਮਤਲਬ ਵਧੀਆ ਐਕਸਪੈਰੀਮੈਂਟ ਕਰਾਂਗੇ ਮਾੜਾ ਨਹੀਂ ਪਰ ਕਰਾਂਗੇ ਆਪਾਂ ਐੱਗ ਦੇ ਨਾਲ ਸੋ ਅਗਲੀ ਵੀਡੀਓ ਆਪਣੀ ਐੱਗ ਵਾਲੀ ਹੋਏਗੀ ਆਪਾਂ ਇੱਥੇ ਵਲੋਗ ਦਾ ਕਰਦੇ ਹਾਂ ਐਂਡ ਅਤੇ ਛੋਟਾ ਜਿਹਾ ਵਲੋਗ ਹੀ ਇੱਕ ਪਿਆਜ਼ ਜ਼ਰੂਰ ਦਿਓ ਬਿਕੋਜ਼ ਵੇਖੋ ਬੜੀ ਮਿਹਨਤ ਕਰੀਦੀ ਆ।